सत श्री अकाल जी, साडे वाले रेडियो ते सारिआं दा स्वागत है। हर रोज की तरह असीं खबरां लैके हाजिर हो गए हां। मैं हां हरमनप्रीत कौर ते गलबात करांगे हर रोज की तरह ही सीनियर पत्रकार स्वरण सिंह टैणा जी दे नाल। टैणा सर, बहुत बहुत स्वागत है जी प्रोग्राम च। बड़ी मेहरबानी जी, तुहाडा बहुत बहुत धन्यवाद ते साडे वाला रेडियो सुनने वाले सारे ही परिवारक मैंबरां नूं प्यार भरी तनिक्की सत श्री अकाल जी। सर, सब तो पहला तो कुंवर विजय प्रताप होरां दी गल करदे आं जी। अजकल बहुत ज्यादा एक्टिव होए हो रहे ने ते अपनी ही सरकार दी कितने ना कितने पोल खोलदे होए दिखाई देंदे ने। हुण भी कुंवर विजय प्रताप होरां ने आप दी पोल खोल दित्ती है जी। देखो जी, पहली गल तो यह है भी कुंवर विजय प्रताप सिंह आम आदमी पार्टी के अमृतसर तो विधायक आ। वो होए थे चोणां तो पहला आम आदमी पार्टी दे विच शामिल, ते उन्हां नूं जदों शामिल किया गया सी इह गल कही गई सी कि तुसीं बतौर पुलिस अधिकारी जिहड़ा इंसाफ नहीं दे सके बहबल कलां गोलीकांड ते बरगाड़ी कांड ते कोटकपूरा कांड दे विच, जेकर अपनी सरकार आ गई तो फिर तुसीं अपने हाथी इंसाफ देना तुहाडे हाथ दे विच कलम होगी। कुंवर विजय प्रताप होरां नूं इस गल का भी दुख है कि मैं उदों पार्टी दे विच शामिल हो गया, पर जिहड़ी मैनूं गल कही गई सी भी भाई आपां इंसाफ देना हैगा बहबल कलां गोलीकांड वाला बरगाड़ी वाला, उहदे विच कुछ नहीं कीता सरकार ने, अपनी ही सरकार ने। ये गल मैं तां कह रहा क्योंकि तीन चार दिन पहला मैं एक इंटरव्यू देखी सी चैनल दे उत्ते, उहदे विच कुंवर विजय प्रताप यह गल कहिंदे सी भी साडी पार्टी आखदी सी भी एक महीने दे विच विच इंसाफ दे देंगे, पर दित्ता तां हाले तक नहीं गा। वह कहते मैं वकालत भी इस करके कर ली भी वकीलों के पैसे भरने बड़े औखे, मैं खुद ही लड़ाई लड़दा हूँ। वह कहते साड़ी सरकार ने किया कुछ नहीं, आ कदे बिजली मुफ्त दे दो, आ दे दो, ये बिजली सारे पहला भी वरतते सी पर इंसाफ पहला नहीं सी मिलिया सानू, इस करके लिया सरकार नू कि इंसाफ दिता जाए। पर दूजी गल भी कुंवर विजय प्रताप अपनी ही सरकार तो खफा खासे आ, उहदे वखो वखरे कारण हो सकते हैं, पर वड्डी गल भी जिस तरीके उन्होंने स्कूल ऑफ एमिनेंस के मामले से अपनी ही सरकार नूं घेरिया ते पोस्ट पा के ते वड्डा धमाका कीता, उहदे उत्ते राजनीतिक गलियारां दे विच चर्चा बड़ी छिड़पी। असल दे विच परसों जिहड़ा स्कूल ऑफ एमिनेंस दा अमृतसर दे छेटा खेतर दे विच उद्घाटन कीता गया सी, ते उहदे बारे साबका मंत्री जिहड़े विधायक आम आदमी पार्टी दे डॉक्टर इंद्रबीर सिंह निजर, उन्हां ने फेसबुक ते पोस्ट पाई ते उन्हां ने 5-6 फोटोआं पा के ना स्कूल ऑफ एमिनेंस दीआं उत्ते लिखिया सीगा सिक्ख्या ਦੀ ਕ੍ਰਾਂਤੀਕਾਰੀ ਨੀਤੀ ਸਕੂਲ ਆਫ ਐਮੀਨਸ ਆ ਲਿਖਿਆ। ਉਹਦੇ ਥੱਲੇ ਫਿਰ ਟਿੱਪਣੀ ਕੀਤੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ, ਉਹਨਾਂ ਨੇ ਕਿਹਾ ਜੀ ਕਿ ਡਾਕਟਰ ਸਾਹਿਬ ਜੀਓ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ, ਇਹ ਸਕੂਲ ਮੈਨੂੰ ਵੀ ਦਿਖਾਇਓ ਜੇਕਰ ਇਹ ਨਵਾਂ ਹੋਵੇ ਤਾਂ। ਜਿੰਨਾ ਕੁ ਮੈਨੂੰ ਪਤਾ ਹੈ ਇਹ ਸਕੂਲ ਪਹਿਲਾਂ ਹੀ ਬਹੁਤ ਸੋਹਣਾ ਸੀ, ਸਮਾਰਟ ਸਕੂਲ, ਇਹਨੂੰ ਪਿਛਲੀਆਂ ਸਰਕਾਰਾਂ ਨੇ ਹੀ ਬਣਾ ਦਿੱਤਾ ਸੀ। ਇਹ ਸਕੂਲ ਦੇ ਵਿੱਚ ਮੈਂ ਬਹੁਤ ਵਾਰ ਗਿਆ ਤੇ ਇਹ ਸਕੂਲ ਲਾਜਵਾਬ ਆ। ਉਹਨਾਂ ਨੇ ਕਿਹਾ ਜੀ ਕਿ ਇਸ ਸਕੂਲ ਵਿਚਲੇ ਕਈ ਫੰਕਸ਼ਨ ਮੈਂ ਅਟੈਂਡ ਕੀਤੇ ਆ, ਤੇ ਜਿਹੜੇ ਕਾਮਰੇਡ ਸਤਪਾਲ ਡਾਂਗ ਜਿਹੜੇ ਕਿ ਇਸ ਦੁਨੀਆਂ ਦੇ ਉੱਤੇ ਹੁਣ ਨਹੀਂ ਹੈਗੇ, ਤੇ ਉਹਨਾਂ ਦੇ ਵੱਲੋਂ ਇਸ ਸਕੂਲ ਦੀ ਕਾਇਆ ਪਲਟ ਕੀਤੀ ਗਈ ਸੀ। ਉਹਨਾਂ ਦੀ ਭਤੀਜੀ ਮਧੂ ਡਾਂਗ ਦੇ ਵੱਲੋਂ ਪਿੱਛੇ ਜੇ ਇੱਕ ਸਮਾਗਮ ਰੱਖਿਆ ਗਿਆ ਸੀ ਇਸ ਸਕੂਲ ਦੇ ਵਿੱਚ, ਤੇ ਮੈਂ ਵੀ ਇਸ ਸਕੂਲ ਦੇ ਵਿੱਚ ਉਹ ਫੰਕਸ਼ਨ ਅਟੈਂਡ ਕੀਤਾ ਸੀ। ਹਾਂ, ਇਹ ਜ਼ਰੂਰ ਆ ਕਿ ਇਹਦੀ ਰੈਨੋਵੇਸ਼ਨ ਕੁਝ ਕੀਤੀ ਗਈ ਹੋਵੇ, ਪਰ ਇਹ ਆ ਵੀ ਇਹ ਸਕੂਲ ਪਹਿਲਾਂ ਹੀ ਲਾਜਵਾਬ ਸੀ। ਤੇ ਉਸ ਤੋਂ ਅਗਲੀ ਗੱਲ ਉਹਨਾਂ ਨੇ ਲਿਖੀ ਆ ਵੀ ਭਾਈ ਇਸ ਸਕੂਲ ਦੇ ਨਤੀਜੇ ਹਮੇਸ਼ਾ ਹੀ ਚੰਗੇ ਆਉਂਦੇ ਹਨ, ਪਿਛਲੇ ਲੰਮੇ ਸਮੇਂ ਤੋਂ ਮੈਂ ਦੇਖਦਾ ਆ ਰਿਹਾ ਹਾਂ, ਤੇ ਆਪਾਂ ਤਾਂ ਨਵੇਂ ਸਕੂਲ ਬਣਾਉਣ ਦਾ ਵਾਅਦਾ ਕੀਤਾ ਸੀ, ਤੇ ਮੇਰੀ ਜਾਣਕਾਰੀ 'ਚ ਵਾਧਾ ਕਰਿਓ ਜ਼ਰਾ। ਉਹਨਾਂ ਨੇ ਜਦੋਂ ਆਹ ਪੋਸਟ ਪਾਈ ਤਾਂ ਵਿਰੋਧੀਆਂ ਨੇ ਚੱਕ ਲਿਆ ਕੰਮ। ਉਹ ਕਹਿੰਦੇ ਜੀ ਆਹ ਦੇਖੋ ਜੀ, ਜੇ ਤਾਂ ਕਹਿੰਦੇ ਹੋਗੇ ਅਸੀਂ ਆਹ ਗੱਲਾਂ ਤਾਂ ਤੁਸੀਂ ਇਹ ਆਖਣਾ ਜੀ ਕਿ ਤਾਂ ਵਿਰੋਧੀ ਪਾਰਟੀ ਵਾਲੇ ਆ, ਇਹ ਤਾਂ ਜਾਣ ਬੁੱਝ ਕੇ ਸੜਦੇ ਆ, ਭੁੱਜਦੇ ਆ, ਮਚਦੇ ਆ। ਹੁਣ ਤਾਂ ਭਾਈ ਤੁਹਾਡੀ ਆਪਣੀ ਪਾਰਟੀ ਦੇ ਵਿਧਾਇਕ ਨੇ ਤੁਹਾਡੇ ਉੱਤੇ ਸਵਾਲ ਕੀਤੇ ਆ, ਇਹ ਦੱਸੋ ਵੀ ਭਾਈ ਤੁਹਾਡੇ ਕਹਿਣੀ ਤੇ ਕਰਨੀ ਦੇ ਵਿੱਚ ਸਮਾਨਤਾ ਹੈ ਕਿਤੇ? ਤੁਸੀਂ ਥੁੱਕ ਨਾਲ ਬੜੇ ਨਹੀਂ ਪਕਾ ਰਹੇ, ਤੁਸੀਂ ਦੱਸੋ ਵੀ ਕਰ ਕੀ ਰਹੇ ਇਸ ਮਾਮਲੇ ਦੇ ਉੱਤੇ। ਮਤਲਬ ਇਹ ਆ ਵੀ ਉਹਨਾਂ ਨੇ ਤਿੱਖੇ ਸ਼ਬਦ ਕਵਾਰ ਇਸ ਮਾਮਲੇ ਦੇ ਉੱਤੇ ਕੀਤੇ ਆ। ਫਿਰ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਜਲੰਧਰ ਦੇ ਪ੍ਰੈਸ ਕਲੱਬ 'ਚ ਆ ਕੇ ਪ੍ਰੈਸ ਕਾਨਫਰੰਸ ਕੀਤੀ ਇਸ ਮੁੱਦੇ ਨੂੰ। ਫਿਰ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕੀਤੀ ਆ, ਬਿਕਰਮ ਸਿੰਘ ਮਜੀਠੀਆ ਨੇ ਇਸ ਮੁੱਦੇ ਨੂੰ ਚੱਕਿਆ, ਹੋਰ ਵੱਖ ਵੱਖ ਨੇਤਾਵਾਂ ਨੇ ਇਹ ਮੁੱਦਾ ਚੁੱਕਿਆ। ਕਹਿਣ ਦਾ ਭਾਵ ਇਹ ਜੀ ਕਿ ਇਸ ਮੁੱਦੇ ਦੇ ਉੱਤੇ ਸੱਤਾਧਾਰੀ ਧਿਰ ਘਿਰ ਗਈ। ਬਾਅਦ ਦੇ ਵਿੱਚ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ, ਕਹਿੰਦੇ ਵੀ ਇਸ ਪੋਸਟ ਨੂੰ ਡਿਲੀਟ ਵੀ ਕਰਵਾ ਦਿੱਤਾ ਗਿਆ ਕਹਿ ਕਵਾ ਕੇ ਵੀ ਭਾਈ ਕਰ ਦਿਓ ਡਿਲੀਟ। ਪਰ ਇਹ ਵੀ ਹੁਣ ਕਈ ਲੋਕ ਸੋਚਦੇ ਵੀ ਕੁੰਵਰ ਵਿਜੇ ਪ੍ਰਤਾਪ ਦਾ ਕੀ ਬਣੂਗਾ, ਇਹ ਕੁਝ ਨਹੀਂ ਹੋਣਾ ਉਹਨਾਂ ਦਾ, ਕਿਉਂਕਿ ਉਹ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਆ। ਉਹ ਕੋਈ ਇਹ ਤਾਂ ਹੈ ਨਹੀਂ ਕਿ ਵੀ ਭਾਈ ਤਰਸ ਦੇ ਆਧਾਰ ਦੇ ਉੱਤੇ ਚੁਣੇ ਗਏ ਸਰਕਾਰ ਦੇ ਵੱਲੋਂ, ਉਹ 5 ਸਾਲ ਦੇ ਲਈ ਲੋਕਾਂ ਦੇ ਵੱਲੋਂ ਚੁਣੇ ਗਏ ਆ, ਇਸ ਕਰਕੇ ਉਹਨਾਂ ਦੀ ਕੋਈ ਛੁੱਟੀ ਨਹੀਂ ਹੋ ਸਕਦੀ।
ਉਹ ਵਿਧਾਇਕ ਰਹਿਣਗੇ ਹੀ ਰਹਿਣਗੇ। ਪਰ ਕਹਿਣ ਦਾ ਭਾਵ ਇਹ ਜੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਇਹੋ ਜਿਹਾ ਐਮਐਲਏ ਵਰਗ ਵੀ ਆ ਜਿਹੜਾ ਕਿ ਸਰਕਾਰ ਦੀਆਂ ਨੀਤੀਆਂ ਤੋਂ ਖਫਾ। ਪੰਜਾਬ ਦੇ ਕੁਝ ਕੁ ਵਿਧਾਇਕ ਇਹ ਗੱਲ ਕਹਿੰਦੇ ਆ ਵੀ ਜੋ ਅਸੀਂ ਸੁਪਨੇ ਦਿਖਾਏ ਲੋਕਾਂ ਨੂੰ ਤੇ ਉਹ ਸੁਪਨੇ ਪੂਰੇ ਨਹੀਂ ਹੋ ਰਹੇ ਉਸ ਰੂਪ ਦੇ ਵਿੱਚ। ਇਕੱਲੇ ਬੋਰਡ ਹੁਣ ਲੋਕਾਂ ਨੇ ਚੱਟਣੇ ਥੋੜੀ ਆ, ਜਾਂ ਇਕੱਲਾ ਭਾਸ਼ਣ ਸੁਣੀ ਚੱਲੋ ਵੀ ਆਹ ਦੇਖੋ ਜੀ ਸਿਰਾ ਹੀ ਲਾਤਾ, ਵੀ ਕਮਾਲ ਹੀ ਕਰਤੀ, ਬੋਲਦੇ ਬਹੁਤ ਤਕੜਾ, ਬੋਲਦੇ ਬਹੁਤ ਤਕੜਾ, ਇਹ ਮਹੀਨਾ ਖੰਡ 2 ਮਹੀਨੇ 4 ਮਹੀਨੇ ਚੰਗਾ ਲੱਗਣ ਵਾਲੀਆਂ ਗੱਲਾਂ। ਉਸ ਤੋਂ ਬਾਅਦ ਲੋਕ ਕਹਿੰਦੇ ਹੁੰਦੇ ਵੀ ਹੁਣ ਤੁਸੀਂ ਚੁੱਪ ਕਰ ਜਾਓ ਤੇ ਸਿਰਫ ਤੁਸੀਂ ਕੰਮ ਕਰੋ, ਤੇ ਜਦੋਂ ਉਹ ਕੰਮ ਨਾ ਹੋਵੇ ਜਾਂ ਉਹ ਕੰਮ ਘੱਟ ਹੋਵੇ ਤਾਂ ਫਿਰ ਲੋਕ ਵੱਡੇ ਪੱਧਰ ਤੇ ਖਫਾ ਹੋ ਜਾਂਦੇ ਆ, ਜਿਵੇਂ ਕਿ ਇਸ ਵੇਲੇ ਖਫਾ ਹੋਣ ਵਾਲੀਆਂ ਗੱਲਾਂ ਨਜ਼ਰ ਆ ਰਹੀਆਂ। ਸੋ ਦੇਖਦੇ ਆ ਭਾਈ ਆਉਂਦੇ ਦਿਨਾਂ ਦੇ ਵਿੱਚ ਕੀ ਬਣਦਾ। ਪਰ ਆਪਣੇ ਆਪ ਦੇ ਵਿੱਚ ਬੜੀ ਅਚੰਭੇ ਵਾਲੀ ਗੱਲ ਆ ਵੀ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਉਹਦੇ ਆਪਣੇ ਵਿਧਾਇਕ ਹੀ ਪੈ ਨਿਕਲੇ ਜੀ। ਜੀ ਬਿਲਕੁਲ ਸਹੀ ਕਿਹਾ ਤੁਸੀਂ ਟਾਣਾ ਸਾਹਿਬ, ਔਰ ਹਰ ਇੱਕ ਦੀਆਂ ਨਜ਼ਰਾਂ ਨੇ ਇਸ ਮੁੱਦੇ ਦੇ ਉੱਪਰ। ਖੈਰ ਆਪਣੇ ਵੀ ਪੈ ਨਿਕਲੇ, ਉਧਰ ਵਿਰੋਧੀਆਂ ਨੇ ਵੀ ਘੇਰਾ ਪਾਇਆ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਕਹਿੰਦੇ ਕਿ ਸੁਖਬੀਰ ਬਾਦਲ ਹੋਰਾਂ ਨੇ ਵੀ ਵਾਹਵਾ ਸਵਾਲ ਕੀਤੇ ਨੇ ਭਗਵੰਤ ਮਾਨ ਹੋਰਾਂ ਤੋਂ। ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਤਾਂ ਸਵਾਲ ਕੀਤੇ, ਉਹਨਾਂ ਨੇ ਕਰਨੇ ਵੀ ਸੀਗੇ। ਅਸਲ ਦੇ ਵਿੱਚ ਗੱਲ ਇਹ ਵੀ ਜਦੋਂ ਮੌਕਾ ਐਸਾ ਤੇ ਉਹ ਭਾਈ ਸਵਾਲ ਕਰਨੇ ਵੀ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਵੀ ਸਾਨੂੰ ਕਹਿੰਦੇ ਹੁੰਦੇ ਸੀ ਇਹਨਾਂ ਨੇ ਕੀਤਾ ਕੁਝ ਨਹੀਂ, ਇਹਨਾਂ ਨੇ ਕਰਨਾ ਕੁਝ ਨਹੀਂ, ਹੁਣ ਤੁਸੀਂ ਦੇਖ ਲਓ ਵੀ ਕੀ ਕੀਤਾ, ਤੁਸੀਂ ਦੱਸੋ ਵੀ ਕਰਦੇ ਕੀ ਹੋ। ਉਹਨਾਂ ਨੇ ਕਿਹਾ ਜੀ ਕਿ ਇਸ ਤਰੀਕੇ ਦੇ ਨਾਲ ਕੰਧਾਂ ਭਰ ਦਿਓ ਬੋਰਡ ਲਾ ਲਾ ਕੇ, ਚੌਂਕ ਭਰ ਦਿਓ ਬੋਰਡ ਲਾ ਲਾ ਕੇ, ਅਖਬਾਰਾਂ ਦੇ ਵਿੱਚ ਪੂਰੇ ਪੂਰੇ ਸਫ਼ੇ ਦੇ ਇਸ਼ਤਿਹਾਰ ਦੇ ਦਿਓ, ਟੀਵੀ ਤੇ ਮਸ਼ਹੂਰੀਆਂ ਕਰੀ ਜਾਓ, ਰੇਡੀਓ ਤੇ ਆਈ ਜਾਓ। ਇਹ ਕੋਈ ਲੋਕਾਂ ਦਾ ਦਿਲ ਜਿੱਤਣ ਵਾਲੀ ਗੱਲ ਥੋੜੀ ਆ। ਉਹਨਾਂ ਨੇ ਕਿਹਾ ਜੀ ਕਿ ਦਿਓ ਮੁਆਵਜ਼ਾ ਪੂਰਾ, ਜਿਹੜਾ ਕਹਿੰਦੇ ਸੀ ਬੱਕਰੀ ਦਾ ਮੁਰਗੀ ਦਾ ਦੇਵਾਂਗੇ ਦਿਓ। ਹੁਣ ਉਹਨਾਂ ਨੇ ਕਿਹਾ ਜੀ ਕਿ ਤੁਸੀਂ ਜਿਹੜੇ ਸਕੂਲ ਆ ਫੈਮਿਨਿਸ ਬਣਾਓ ਸਾਰੇ ਸੋਹਣੇ, ਤੁਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਕਰਦੇ ਕੀ ਆ, ਨਸ਼ੇ ਪੰਜਾਬ 'ਚ ਵਾਧੂ ਆ, ਸਾਨੂੰ ਕਹਿੰਦੇ ਹੁੰਦੇ ਸੀ ਤੁਹਾਡੇ ਰਾਜ 'ਚ ਨਸ਼ੇ ਬਹੁਤ ਆ, ਹੁਣ ਤਾਂ ਜੇਲ੍ਹਾਂ ਦੇ ਵਿੱਚ ਵੀ ਵਿਖਦੇ ਆ। ਉਹ ਕਹਿੰਦੇ ਗੈਂਗਸਟਰਾਂ ਦੀਆਂ ਇੰਟਰਵਿਊ ਹੁੰਦੀਆਂ ਜਿਨ੍ਹਾਂ ਦੇ ਵਿੱਚ, ਤੇ ਤੁਸੀਂ ਕੀਤਾ ਕੀ ਇਸ ਮਾਮਲੇ ਦੇ ਉੱਤੇ, ਪੰਜਾਬ ਦੇ ਲੋਕਾਂ ਨੂੰ ਉੱਤਰ ਦਿਓ। ਜੀ ਬਿਲਕੁਲ ਸਹੀ ਹੋ ਗਿਆ ਟਾਲਾ ਸਾਹਿਬ। ਅੱਗੇ ਵੱਧਦੇ ਗੱਲ ਕਰਦੇ ਆ ਹੁਣ ਇੰਡੀਆ ਗੱਠਜੋੜ ਦੀ। ਰਵਨੀਤ ਬਿੱਟੂ ਹੋਰੀ ਕਹਿੰਦੇ ਕਿ ਇੰਡੀਆ ਗੱਠਜੋੜ ਦੇ ਹੱਕ ਦੇ ਵਿੱਚ ਨੇ, ਵਾਹਵਾ ਉਹਦਾ ਪੱਖ ਪੂਰਦੇ ਪਏ ਨੇ। ਬਿਲਕੁਲ ਜੀ, ਉਹ ਤਾਂ ਬਿਲਕੁਲ ਨੰਗਾ ਚਿੱਟਾ ਹੀ ਪੱਖ ਪੂਰ ਗਏ, ਉਹ ਤਾਂ ਹੈਰਾਨ ਹੀ ਕਰਨ ਵਾਲੀ ਗੱਲ ਆ। ਉਹਨਾਂ ਨੇ ਕੱਲ ਇਹ ਗੱਲ ਕਹੀ ਆ ਵੀ ਜਦੋਂ ਹਾਈ ਕਮਾਨ ਦੇ ਵੱਲੋਂ ਫੈਸਲਾ ਕਰ ਲਿਆ ਗਿਆ ਕਿ ਭਾਈ ਅਸੀਂ ਤਾਂ ਇਸ ਤਰੀਕੇ ਦੇ ਨਾਲ ਹੀ ਚੱਲਣਾ, ਵੀ ਅਸੀਂ ਤਾਂ ਗੱਠਜੋੜ ਕਰ ਲਿਆ ਤੇ ਗੱਠਜੋੜ ਆ ਜਿਹੜਾ ਉਹ ਸਾਡਾ ਉਹ ਵਧੀਆ ਤਰੀਕੇ ਦੇ ਨਾਲ ਅੱਗੇ ਤੋਂ ਅੱਗੇ ਵਧੂਗਾ, ਤਾਂ ਉਹ ਕਹਿੰਦੇ ਜੀ ਕਿ ਫਿਰ ਇਸ ਤੋਂ ਬਾਅਦ ਕੀ ਹੋ ਸਕਦਾ। ਹਾਈ ਕਮਾਨ ਦਾ ਫੈਸਲਾ ਉਹ ਕਹਿੰਦੇ ਜੀ ਸਿਰ ਮੱਥੇ ਮੰਨਣਾ ਚਾਹੀਦਾ। ਉਹਨਾਂ ਨੇ ਕਿਹਾ ਜੀ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਵੀ ਇਸ ਤਰੀਕੇ ਦੇ ਨਾਲ ਤਾਂ ਲੜਾਈ ਝਗੜਾ ਆਪਸ ਦੇ ਵਿੱਚ ਨਹੀਂ ਕਰਨਾ ਚਾਹੀਦਾ। ਉਹ ਕਹਿੰਦੇ ਜ਼ਰੂਰਤ ਸਾਨੂੰ ਇਸ ਵਕਤ ਇਸ ਗੱਲ ਦੀ ਆ ਕਿ ਅਸੀਂ ਇਕੱਠੇ ਹੋ ਕੇ ਲੜਾਈ ਲੜੀਏ। ਉਹ ਕਹਿੰਦੇ ਜਦੋਂ ਹਾਈਕਮਾਨ ਨੇ ਗੱਲ ਕਹਿਤੀ ਵੀ ਭਾਈ ਇਕੱਠੇ ਹੋ ਕੇ ਚੋਣ ਲੜਨੀ ਆ, ਗੱਠਜੋੜ ਹੋ ਗਿਆ, ਕਾਂਗਰਸ ਨੇ ਵੀ ਆਪਦੀ ਕਮੇਟੀ ਬਣਾ ਲਈ, ਆਪ ਨੇ ਵੀ ਆਪਦੀ ਕਮੇਟੀ ਬਣਾ ਲਈ, ਸੀਟਾਂ ਦੀ ਵੰਡ ਦੇ ਉੱਤੇ ਚਰਚਾ ਚੱਲ ਰਹੀ ਆ, ਤਾਂ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਇਹ ਗੱਲ ਮਨਜ਼ੂਰ ਨਹੀਂ ਕਿ ਭਾਈ ਅਸੀਂ ਇੱਥੇ ਇਕੱਠੇ ਹੋਣਾ ਤੇ ਭਾਈ ਉਹ ਪਾਰਟੀ ਨੂੰ ਛੱਡ ਦੇਣ, ਉਹ ਅਸਤੀਫਾ ਦੇ ਕਿਤੇ ਹੋਰ ਚਲੇ ਜਾਣ, ਕਿਉਂਕਿ ਇਸ ਵੇਲੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਤੇ ਸੁਖਪਾਲ ਸਿੰਘ ਖਹਿਰਾ ਸਭ ਤੋਂ ਵੱਧ ਇਹ ਗੱਲ ਕਹਿੰਦੇ ਕਿ ਪੰਜਾਬ ਦੇ ਵਿੱਚ ਅਸੀਂ ਇਕੱਲੇ ਇਕੱਲੇ ਚੋਣ ਲੜਾਂਗੇ, 13 ਦੀਆਂ 13 ਸੀਟਾਂ ਦੇ ਉੱਤੇ ਚੋਣ ਲੜਾਂਗੇ ਤੇ ਸਾਨੂੰ ਕਿਸੇ ਦੀ ਲੋੜ ਨਹੀਂ। ਉਹ ਕਹਿੰਦੇ ਜੀ ਕਿ ਫਿਰ ਜਦੋਂ ਸਾਨੂੰ ਤੁਸੀਂ ਇਹ ਗੱਲ ਸੋਚਦੇ ਹੋ ਕਿ ਭਾਈ ਸਾਨੂੰ ਲੋੜ ਨਹੀਂ, ਇਹਦਾ ਮਤਲਬ ਤੁਸੀਂ ਹਾਈਕਮਾਨ ਦੇ ਹੁਕਮਾਂ ਦੀ ਉਲੰਘਣਾ ਕਰਦੇ ਆ, ਤੇ ਜੇ ਭਾਈ ਤੁਸੀਂ ਹਾਈਕਮਾਨ ਦੇ ਹੁਕਮਾਂ ਦੀ ਉਲੰਘਣਾ ਕਰਨੀ ਕਰਨੀ ਆ ਤੇ ਭਾਈ ਫਿਰ ਤੁਸੀਂ ਅਸਤੀਫਾ ਦਿਓ ਤੇ ਡੰਡੀ ਪਾਓ ਤੇ ਆਪਦਾ ਕਿਤੇ ਹੋਰ ਘਰ ਵੇਖ ਲਓ। ਸੋ ਦੂਜਾ ਪੱਖ ਇਹ ਜੀ ਕਿ ਜਿਹੜੇ ਬਰਿੰਦਰ ਸਿੰਘ ਢਿੱਲੋਂ ਆ, ਜਿਹੜੇ ਕਿ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ ਆ ਪੰਜਾਬ ਦੇ, ਉਹਨਾਂ ਨੇ ਰਵਨੀਤ ਬਿੱਟੂ ਨੂੰ ਲੰਮੇ ਹੱਥੀਂ ਲਿਆ। ਉਹ ਕਹਿੰਦੇ ਵੀ ਇਹ ਦੱਸੋ ਵੀ ਜੇਕਰ ਅਸੀਂ ਤੁਹਾਨੂੰ ਇਹ ਗੱਲ ਕਹੀਏ ਵੀ ਤੁਹਾਨੂੰ ਅੱਜ ਕੱਲ੍ਹ ਆਮ ਆਦਮੀ ਪਾਰਟੀ ਬਹੁਤ ਚੰਗੀ ਲੱਗਦੀ, ਤੁਸੀਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਲਓ ਫਿਰ ਠੀਕ ਰਹੋ, ਵੀ ਇਹ ਸਭ ਦੇ ਆਪੋ ਆਪਣੇ ਵਿਚਾਰ ਆ, ਕਿਸੇ ਨੇ ਕੋਈ ਵਿਚਾਰ ਰੱਖਿਆ, ਕਿਸੇ ਨੇ ਕੋਈ ਵਿਚਾਰ ਰੱਖਿਆ, ਇਹ ਦੱਸੋ ਵੀ ਗਲਤੀ ਇਹਦੇ ਵਿੱਚ ਕਿਹੜੀ ਹੈਗੀ ਹੈ। ਉਹ ਕਹਿੰਦੇ ਜੀ ਕਿ ਦੇਖੋ ਤੁਹਾਨੂੰ ਵੀ ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਚੰਗੀ ਲੋੜੋਂ ਵੱਧ ਹੀ ਲੱਗ ਰਹੀ ਹੈ ਨਾ, ਤੁਸੀਂ ਵੀ ਤਾਂ ਪਾਰਟੀ ਦੇ ਬੜੇ ਨੇੜੇ ਹੋ, ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੇ ਬਹੁਤ ਨੇੜੇ ਹੋ ਕੇ ਵਿਚਰ ਰਹੇ ਆ, ਤੇ ਭਾਈ ਫਿਰ ਤੁਸੀਂ ਉਧਰੋਂ ਚੋਣ ਲੜ ਲਓ। ਸੋ ਉਹਨਾਂ ਨੇ ਉਹਨਾਂ ਨੂੰ ਘੇਰਿਆ, ਮਤਲਬ ਕਾਂਗਰਸ ਦੇ ਵਿੱਚ ਆਹ ਕੁਝ ਚੱਲ ਰਿਹਾ। ਜੀ ਬਿਲਕੁਲ ਸਹੀ ਟਾਣਾ ਸਾਹਿਬ। ਅੱਗੇ ਵੱਧਦੇ ਆ, ਇੱਧਰ ਇੰਡੀਆ ਗੱਠਜੋੜ ਦੇ ਵੱਲੋਂ ਕਹਿੰਦੇ ਕਿ 10 ਦੇ ਕਰੀਬ ਜਿਹੜੇ ਚੈਨਲਸ ਨੇ ਉਹਨਾਂ ਦੇ 14 ਦੇ ਨੇੜੇ ਤੇੜੇ ਐਂਕਰਸ ਦਾ ਬਾਈਕਾਟ ਵੀ ਕਰ ਦਿੱਤਾ ਗਿਆ। ਬਿਲਕੁਲ ਜੀ ਬਿਲਕੁਲ, ਇਹ ਕਰਨਾ ਵੀ ਚਾਹੀਦਾ ਸੀ, ਬਹੁਤ ਵੱਡੇ ਪੱਧਰ ਦੇ ਉੱਤੇ ਕਰਨਾ ਚਾਹੀਦਾ ਸੀ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਕੀਤਾ ਗਿਆ ਨਾ ਕਿ ਬਾਈਕਾਟ, ਤੇ ਮੈਨੂੰ ਤਾਂ ਨਿੱਜੀ ਤੌਰ ਦੇ ਉੱਤੇ ਚੰਗੀ ਲੱਗੀ ਇਹ ਗੱਲ। ਉਹਦਾ ਕਾਰਨ ਇਹ ਆ ਕਿ ਇਸ ਵੇਲੇ ਲੋੜ ਆ ਇਸ ਗੱਲ ਦੀ ਕਿ ਭਾਈ ਜਿਹੜੇ ਮੀਡੀਏ ਦੇ ਅਦਾਰੇ ਸਹੀ ਤਰੀਕੇ ਨਾਲ ਨਹੀਂ ਵਿਚਰਦੇ ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਜਾਣਕਾਰੀ ਇਹ ਪ੍ਰਾਪਤ ਹੋਈ ਹੈ ਜੀ
ਭਾਰਤ ਦੇ 10 ਟੀਵੀ ਚੈਨਲ ਜਿਹੜੇ ਨੈਸ਼ਨਲ ਟੀਵੀ ਚੈਨਲ ਉਹਨਾਂ ਦੇ 14 ਐਂਕਰਾਂ ਦਾ ਬਾਈਕਾਟ ਕੀਤਾ ਗਿਆ। ਉਹ 'ਚ ਅਰਨਬ ਗੋਸਵਾਮੀ ਵੀ ਆ, ਸੁਧੀਰ ਚੌਧਰੀ ਵੀ ਆ, ਚਿਤਰਾ ਸਿੰਘ ਵੀ ਆ, ਉਹਦੇ 'ਚ ਕਈ ਹੋਰ ਹੈਗੀਆਂ ਜੀ। ਤੇ ਗੱਲ ਇਹ ਜੀ ਕਿ ਉਹ ਇਸ ਕਰਕੇ ਕੀਤਾ ਗਿਆ ਸਾਰਾ ਕੁਝ ਕਿਉਂਕਿ ਇਸ ਵੇਲੇ ਉਹਨਾਂ ਟੀਵੀ ਚੈਨਲਾਂ ਦੇ ਵੱਲੋਂ ਸਵੇਰ ਤੋਂ ਲੈ ਕੇ ਰਾਤ ਤੱਕ ਸਿਰਫ ਇੱਕੋ ਪਾਰਟੀ ਦੀ ਗੱਲ ਕੀਤੀ ਜਾਂਦੀ ਹੈ, ਬੀਜੇਪੀ ਐਸੀ ਹੈ, ਬੀਜੇਪੀ ਵੈਸੀ ਹੈ, ਆਹ ਕਰ ਦੇਂਗੇ ਹਮ, ਵੋ ਕਰ ਦੇਂਗੇ, ਇਹਨਾਂ ਨੇ ਐਸੇ ਕਰ ਦਿਆ, ਇੰਡੀਆ ਗੱਠਜੋੜ ਕਾ ਕੁਛ ਨਹੀਂ ਬਣੇਗਾ। ਦੇਖੋ ਗੱਲ ਤਾਂ ਇਹ ਹੈ ਵੀ ਪੱਤਰਕਾਰ ਤਾਂ ਪੱਤਰਕਾਰ ਆ, ਪੱਤਰਕਾਰ ਨੇ ਆਲੋਚਨਾ ਵੀ ਕਰਨੀ, ਪੱਤਰਕਾਰ ਨੇ ਸਿਫਤ ਵੀ ਕਰਨੀ ਹੈ। ਪਰ ਜੇਕਰ ਪੱਤਰਕਾਰ ਇੱਕ ਸਿਆਸੀ ਪਾਰਟੀ ਦੀ ਝੋਲੀ ਦੇ ਵਿੱਚ ਬੈਠ ਕੇ, ਗੋਦੀ 'ਚ ਬੈਠ ਕੇ ਖਬਰਾਂ ਪੜ੍ਹੀ ਜਾਊਗਾ, ਤੇ ਫਿਰ ਦੂਜੀ ਪਾਰਟੀ ਇੱਕ ਨਾ ਇੱਕ ਦਿਨ ਤਾਂ ਕਹੂਗੀ ਨਾ ਵੀ ਚਲੋ ਯਾਰ ਫਿਰ ਤੂੰ ਨੰਗਾ ਚਿੱਟਾ ਹੀ ਉੱਧਰ ਜਾ, ਸਾਡੇ ਵੱਲ ਕੀ ਕਰਦਾ। ਉਹ ਕਹਿੰਦੇ ਵੀ ਸਾਡੇ ਨਾਲ ਤਾਂ ਇਹ ਧੱਕਾ ਕਰਦੇ ਆ, ਨਿਰਪੱਖਤਾ ਰੱਖਣ, ਸਾਡੀ ਗਲਤ ਗੱਲ ਨੂੰ ਗਲਤ ਕਹਿਣ। ਇਹ ਥੋੜੀ ਵੀ ਸਵੇਰੇ ਚਾਹ ਪਾਣੀ ਪੀ ਕੇ ਲੱਗ ਜਾਣਾ, ਦੁਆਲੇ ਹੋ ਜਾਣਾ ਵੀ ਬੋਲੀ ਜਾਣਾ, ਸਾਡੇ ਖਿਲਾਫ਼ ਬੋਲੀ ਜਾਣਾ। ਇਸ ਕਰਕੇ 14 ਐਂਕਰਾਂ ਦਾ ਉਹਨਾਂ ਨੇ ਬਾਈਕਾਟ ਕੀਤਾ। ਇੰਡੀਆ ਗੱਠਜੋੜ ਦੇ ਵਿੱਚ 26-27 ਪਾਰਟੀਆਂ ਦੇ ਆਗੂ ਹੋਣਗੇ, ਉਹਨਾਂ ਦੇ ਵੱਲੋਂ ਕੋਈ ਇੰਟਰਵਿਊ ਨਹੀਂ ਦਿੱਤੀ ਜਾਊ ਇਹਨਾਂ ਨੂੰ, ਕੋਈ ਰੈਲੀ ਨਹੀਂ ਕਵਰ ਕਰਨ ਦਿੱਤੀ ਜਾਊ, ਕੋਈ ਜਿਹੜਾ ਡਿਬੇਟ ਦਾ ਪ੍ਰੋਗਰਾਮ ਹੁੰਦਾ ਉਹਦੇ ਵਿੱਚ ਹਿੱਸਾ ਨਹੀਂ ਲੈਣਗੇ ਇਹਨਾਂ ਦੇ ਆਗੂ। ਸੋ ਇਸ ਤਰੀਕੇ ਦੇ ਨਾਲ ਬਾਈਕਾਟ ਕੀਤਾ। ਸੋ ਇਹ ਦੇਖੋ ਜੀ, ਮੀਡੀਆ ਦੇ ਵਿੱਚ ਇੱਕ ਨਵਾਂ ਦੌਰ ਸ਼ੁਰੂ ਹੋਇਆ, ਆਪਾਂ ਕਹਿ ਦਿੰਦੇ ਮੀਡੀਆ ਕ੍ਰਾਂਤੀ ਸ਼ੁਰੂ ਹੋਈ ਆ। ਜੇ ਮੀਡੀਆ ਦੇ ਵਿੱਚ ਕ੍ਰਾਂਤੀ ਸ਼ੁਰੂ ਹੋਈ ਆ ਤਾਂ ਮੀਡੀਆ ਦੇ ਵਿੱਚ ਆਹ ਵੀ ਦੌਰ ਚੱਲ ਰਿਹਾ ਕਿ ਭਾਈ ਬਿਲਕੁਲ ਨੁਕਰੇ ਲਾ ਕੇ ਰੱਖੋ, ਇਹ ਪੱਤਰਕਾਰ ਆ ਜਿਹੜੇ ਉਹ ਸਹੀ ਨਹੀਂ ਹੈਗੇ। ਤੇ ਲੋਕਾਂ ਨੂੰ ਵੀ ਪਤਾ ਹੀ ਹੁੰਦਾ ਵੀ ਕਿਹੜਾ ਪੱਤਰਕਾਰ ਸਹੀ ਹੈ ਤੇ ਕਿਹੜਾ ਗਲਤ ਆ। ਪਿੱਛੇ ਜੇ ਪੰਜਾਬ ਕਾਂਗਰਸ ਦੇ ਵੱਲੋਂ ਵੀ ਤਾਂ ਕਈ ਪੱਤਰਕਾਰਾਂ ਦਾ ਬਾਈਕਾਟ ਕੀਤਾ ਹੀ ਗਿਆ ਵੀ ਪੰਜਾਬ ਦੇ ਵਿੱਚ ਫਲਾਣੇ ਫਲਾਣੇ ਟੀਵੀ ਚੈਨਲਾਂ ਦਾ ਅਸੀਂ ਬਾਈਕਾਟ ਕਰਦੇ ਹਾਂ। ਸੋ ਇਹੋ ਜਿਹੇ ਹਾਲਾਤ ਸਮੇਂ ਸਮੇਂ ਤੇ ਬਣਦੇ ਆਏ ਆ ਜੀ। ਜੀ ਬਿਲਕੁਲ ਸਹੀ ਟਾਣਾ ਸਾਹਿਬ। ਤੇ ਉਧਰ ਹੁਣ ਕਹਿੰਦੇ ਸਰਕਾਰੀ ਬਾਬੂ ਜਿਹੜੇ ਨੇ ਉਹਨਾਂ ਦੇ ਵੱਲ ਵੀ ਤਿੱਖੀ ਨਜ਼ਰ ਹੈ, ਤੇ ਵਿਦੇਸ਼ਾਂ ਦੇ ਵਿੱਚ ਜਿਹੜੇ ਸਰਕਾਰੀ ਬਾਬੂ ਬੈਠੇ ਨੇ, ਛੁੱਟੀ ਹੋ ਸਕਦੀ ਹੈ ਉਹਨਾਂ ਦੀ? ਹਾਂ ਬਿਲਕੁਲ ਜੀ, ਇਹ ਹੋ ਹੀ ਜਾਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਇਹਨਾਂ ਦੀ ਛੁੱਟੀ। ਉਹਦਾ ਕਾਰਨ ਇਹ ਆ ਵੀ ਜਿਹੜੇ ਬੰਦੇ ਕੋਲੇ ਸਮਾਂ ਹੀ ਹੈ ਨਹੀਂ ਨੌਕਰੀ ਕਰਨ ਦੇ ਲਈ, ਤੇ ਉਹਦੇ ਕੋਲ ਕਰਾਉਣਾ ਕੀ ਆ? ਜਿਹੜੇ ਬੰਦੇ ਇਹ ਸੋਚਦੇ ਵੀ ਭਾਈ ਸਾਡਾ ਐਂ ਸਰੀ ਜਾਂਦਾ, ਉਹਨਾਂ ਦੀ ਤਾਂ ਛੁੱਟੀ ਛੇਤੀ ਤੋਂ ਛੇਤੀ ਹੋਣੀ ਚਾਹੀਦੀ ਆ। ਸੋ ਹੈਰਾਨੀ ਇਸ ਗੱਲ ਦੀ ਆ ਕਿ ਇਹਨਾਂ ਲੋਕਾਂ ਦੇ ਵੱਲੋਂ ਕੀਤਾ ਕੀ ਜਾ ਰਿਹਾ। ਹੈਰਾਨੀ ਇਸ ਗੱਲ ਦੀ ਆ ਵੀ ਇਹ ਲੋਕ ਨੌਕਰੀਆਂ ਦੇ ਉੱਤੇ ਕੁੰਡਲ ਮਾਰ ਕੇ ਸੱਪ ਨੂੰ ਬੈਠੇ ਆ, ਪਰ ਇਹਨਾਂ ਦੇ ਵੱਲੋਂ ਬਿਲਕੁਲ ਕੋਈ ਖਿਆਲ ਨਹੀਂ ਕੀਤਾ ਜਾਂਦਾ ਵੀ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਸੋ ਮੈਂ ਤਾਂ ਕੱਲ ਇੱਕ ਰਿਪੋਰਟ ਪੜ੍ਹ ਕੇ ਹੈਰਾਨ ਹੋ ਗਿਆ, ਪੰਜਾਬ ਦੇ 4,000 ਦੇ ਕਰੀਬ ਇਹੋ ਜਿਹੇ ਸਰਕਾਰੀ ਬਾਬੂ ਆ ਵੱਖ ਵੱਖ ਮਹਿਕਮਿਆਂ ਦੇ, ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਗਏ ਹੋਏ ਆ। ਉਹ ਉੱਥੇ ਬੈਠੇ ਛੁੱਟੀ ਐਕਸਟੈਂਡ ਦੀਆਂ ਅਰਜ਼ੀਆਂ ਪਾਈ ਜਾਂਦੇ ਆ, ਉਹਨਾਂ ਦੇ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ। ਉਹ ਨਾ ਇੱਧਰ ਆ ਕੇ ਡਿਊਟੀ ਜੁਆਇਨ ਕਰਦੇ ਆ, ਨਾ ਉਹਨਾਂ ਦੇ ਵੱਲੋਂ ਇੱਧਰ ਆਉਣਾ ਠੀਕ ਸਮਝਿਆ ਜਾ ਰਿਹਾ, ਨਾ ਉਹ ਆਪਣੀ ਨੌਕਰੀ ਛੱਡਦੇ ਆ, ਤੇ ਉਹ ਉੱਥੇ ਬੈਠੇ ਹੀ ਆਪਦਾ ਕਹਾਣੀਆਂ ਪੇਸ਼ ਕਰੀ ਜਾਂਦੇ ਆ ਕਿ ਅਸੀਂ ਆਹ ਕਰਾਂਗੇ ਜੀ, ਅਸੀਂ ਬਹੁਤ ਜਲਦੀ ਆ ਰਹੇ ਜੀ, ਬਹੁਤ ਜਲਦੀ ਆ ਰਹੇ ਜੀ, ਪਰ ਆਉਂਦੇ ਆਉਂਦੇ ਵੀ ਹੈ ਨਹੀਂ ਗੇ। ਹੁਣ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਸਰਕਾਰ ਦੇ ਵੱਲੋਂ ਇਹਨਾਂ ਨੂੰ ਨੌਕਰੀ ਤੋਂ ਕੱਢਣ ਦੀ ਤਿਆਰੀ ਕਰ ਲਈ ਗਈ ਹੈ, ਤੇ ਸਰਕਾਰ ਨੇ ਇਹਨਾਂ ਦੀਆਂ ਸੂਚਕਾਂ ਬਣਾਉਣ ਦਾ ਐਲਾਨ ਕਰ ਦਿੱਤਾ। ਉਹ ਕਹਿੰਦੇ ਵੀ ਬਿਲਕੁਲ ਇਹਨਾਂ ਨੂੰ ਹੁਣ ਅਸੀਂ ਪਰੇ ਕਰਕੇ ਰੱਖਣਾ ਹੈਗਾ, ਤੇ ਮੈਨੂੰ ਲੱਗਦਾ ਜੀ ਇਹ ਇੱਕ ਚੰਗਾ ਫੈਸਲਾ ਹੋਊਗਾ। ਇਹ ਇਹਨਾਂ ਦੇ ਲਾਲਚ ਦਾ ਸਿਖਰ ਆ ਵੀ ਨਾ ਤਾਂ ਇਹ ਨੌਕਰੀ ਛੱਡਦੇ ਆ ਤੇ ਨਾ ਇਹ ਇੱਧਰ ਮੁੜ ਕੇ ਆਉਂਦੇ ਆ। ਕਈ ਤਾਂ ਇਹੋ ਜਿਹੇ ਵੀ ਹੈਗੇ ਆ ਜਿਹੜੇ ਕਿ ਇਸ ਵੇਲੇ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਲਈ ਬੈਠੇ ਆ, ਕਈਆਂ ਨੇ ਕੈਨੇਡਾ ਦੀ PR ਵੀ ਅਪਲਾਈ ਕੀਤੀ ਹੋਈ ਆ। ਇੱਧਰੋਂ ਉਹ ਨੌਕਰੀ ਤਾਂ ਨਹੀਂ ਛੱਡਦੇ ਗੇ ਵੀ 58 ਸਾਲ ਪੂਰੇ ਹੋ ਜਾਣਗੇ ਤੇ ਪੈਨਸ਼ਨ ਮਿਲਦੀ ਹੋਜੂਗੀ, ਉਧਰੋਂ ਉਹ ਤਾਂ ਨਹੀਂ ਆਉਂਦੇ ਗੇ ਵੀ ਉਧਰ PR ਲੈਣ ਦੇ ਲਈ ਜਿਹੜਾ ਸਮਾਂ ਰੁਕਣਾ ਹੁੰਦਾ ਉਹ ਸਮਾਂ ਰੁਕ ਕੇ ਫਿਰ ਇੱਧਰ ਆਵਾਂਗੇ। ਸੋ ਗੱਲ ਇਹ ਜੀ ਕਿ ਉਹ ਦੋਨੋਂ ਪਾਸੇ ਆਪਦਾ ਫਾਇਦਾ ਚਾਹੁੰਦੇ ਆ, ਪਰ ਨੁਕਸਾਨ ਇੱਧਰ ਆਮ ਲੋਕਾਂ ਦਾ ਤੇ ਕਿਸੇ ਹੱਕਦਾਰ ਬੰਦੇ ਦੀ ਨੌਕਰੀ ਦਾ ਕਰੀ ਜਾਂਦੇ ਆ। ਸੋ ਦੇਖਦੇ ਆ ਭਾਈ ਸਰਕਾਰ ਇਸ ਮਾਮਲੇ ਤੇ ਹੁਣ ਕੀ ਕਰਦੀ ਹੈ। ਜੀ ਬਿਲਕੁਲ ਸਹੀ ਟਾਣਾ ਸਾਹਿਬ, ਇਹ ਜ਼ਰੂਰੀ ਹੈ ਕਿ ਕੋਈ ਨਾ ਕੋਈ ਕਦਮ ਜਿਹੜੇ ਚੁੱਕੇ ਜਾਣੇ ਚਾਹੀਦੇ ਨੇ। ਖੈਰ ਨਿਰਮਲ ਸਿੰਘ ਭੰਗੂ ਹੋਰਾਂ ਦੀ ਗੱਲ ਕਰਦੇ ਹਾਂ, ਕਾਫੀ ਲੰਬੇ ਸਮੇਂ ਤੋਂ ਇਹਨਾਂ ਦਾ ਨਾਂ ਜਿਹੜਾ ਸੁਰਖੀਆਂ ਦੇ ਵਿੱਚ ਹੈ। ਪਰਲਸ ਗਰੁੱਪ ਨੇ ਲੋਕਾਂ ਦੇ ਨਾਲ ਕੀ ਕੀਤਾ, ਇਹ ਕਿਸੇ ਤੋਂ ਲੁਕਿਆ ਨਹੀਂ, ਔਰ ਹੁਣ ਕਹਿੰਦੇ ਵਿਜੀਲੈਂਸ ਨੇ ਨਿਰਮਲ ਸਿੰਘ ਭੰਗੂ ਦੀ ਪਤਨੀ ਨੂੰ ਵੀ ਗ੍ਰਿਫਤਾਰ ਕਰ ਲਿਆ ਜੀ। ਹਾਂ ਬਿਲਕੁਲ ਜੀ ਬਿਲਕੁਲ, ਗੱਲ ਹੈ ਵੀ ਨਿਰਮਲ ਸਿੰਘ ਭੰਗੂ ਦੀ ਪਤਨੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਤੇ ਜਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਲੋਕਾਂ ਨੂੰ ਤਾਂ ਵਿੱਚੋਂ ਇਹਦੇ ਕੁਛ ਨਹੀਂ ਮਿਲਣਾ ਗਾ, ਪਰ ਇਹ ਵੀ ਲੋਕ ਇਸ ਗੱਲੋਂ ਮਾਨਸਿਕ ਤੌਰ ਤੇ ਸੰਤੁਸ਼ਟ ਜ਼ਰੂਰ ਹੋਣਗੇ ਕਿ ਭਾਈ ਚਲੋ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਆ। ਨਿਰਮਲ ਸਿੰਘ ਭੰਗੂ ਦੀ ਪਰਲਦ ਕੰਪਨੀ ਨੇ ਪੰਜਾਬ ਦੇ ਵਿੱਚ ਤੇ ਆਂਢ ਗੁਆਂਢ ਦੇ ਸੂਬਿਆਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਏ ਦਾ ਘਪਲਾ ਕੀਤਾ। ਇਹ ਘਪਲਾ ਇਵੇਂ ਸੀਗਾ ਵੀ ਜਿਵੇਂ ਕੋਈ ਇੰਸ਼ੋਰੈਂਸ ਕਰਦੇ, ਆਪਾਂ ਲਾਈਫ ਇੰਸ਼ੋਰੈਂਸ ਕਰਦੇ ਜਾਂ ਹੋਰ ਕੋਈ, ਵੀ ਭਾਈ ਇੰਨੀਆਂ ਕਿਸ਼ਤਾਂ ਜਮ੍ਹਾਂ ਕਰਾਓ ਤੇ ਫਿਰ ਤੁਹਾਨੂੰ ਆਏ ਕਰਾਂਗੇ, ਉਹ ਫਿਰ ਤੁਹਾਨੂੰ ਪੈਸੇ ਇੰਨੇ ਵੱਧ ਮਿਲ ਜਾਣਗੇ, ਇਹ ਵੋ।
ਕੁਝ ਕੁ ਲੋਕਾਂ ਨੂੰ ਦੇਖ ਕੇ ਤੇ ਬਾਅਦ ਦੇ ਵਿੱਚ ਬਾਕੀ ਲੋਕਾਂ ਨਾਲ ਠੱਗੀ ਵੱਜ ਜਾਂਦੀ ਹੈ। ਜਿਹੜੇ ਮਾਲਵਾ ਖੇਤਰ ਦੇ ਵਿੱਚ ਏਜੰਟ ਬਣੇ ਸੀ ਲੋਕਾਂ ਨੇ ਉਹਨਾਂ ਦੇ ਲੀੜੇ ਬੜੇ ਪਾੜੇ ਵੀ ਦਿਓ ਸਾਡੇ ਪੈਸੇ, ਤੇ ਕੰਪਨੀ ਅੱਗੋਂ ਭੱਜ ਗਈ। ਨਿਰਮਲ ਸਿੰਘ ਭੰਗੂ ਨੂੰ ਗ੍ਰਿਫਤਾਰ ਕੀਤਾ ਹੋਇਆ ਪਿਛਲੇ ਕਾਫੀ ਲੰਬੇ ਸਮੇਂ ਤੋਂ, ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈ। ਤੇ ਦੂਜੀ ਗੱਲ ਇਹ ਹੈ ਬਈ ਜਿਹੜਾ ਇੱਥੇ ਇਹਨਾਂ ਦਾ ਸਾਬਕਾ ਇੱਕ ਡਾਇਰੈਕਟਰ ਆ ਉਹ ਧਰਮਿੰਦਰ ਸਿੰਘ ਸੰਧੂ, ਉਹਨੂੰ ਵੀ ਪਿਛਲੇ ਨਹੀਂ ਗ੍ਰਿਫਤਾਰ ਕੀਤਾ ਸੀਗਾ, ਤੇ ਹੁਣ ਇਹਦੀ ਘਰਵਾਲੀ ਨਿਰਮਲ ਸਿੰਘ ਭੰਗੂ ਦੀ ਪ੍ਰੇਮ ਕੌਰ ਇਹਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਸੋ ਦੇਖਦੇ ਆ ਭਾਈ ਵਿੱਚੋਂ ਹੋਰ ਕੀ ਕੀ ਜਾਣਕਾਰੀਆਂ ਨਿਕਲਦੀਆਂ। ਪਰ ਪਿੱਛੇ ਜੇ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ ਪਰਲਤ ਕੰਪਨੀ ਦੇ ਵੱਲੋਂ ਜਿਹੜੀਆਂ ਜਾਇਦਾਦਾਂ ਲੋਕਾਂ ਦੀਆਂ ਜਿਹੜੀਆਂ ਉਹ ਬਰਬਾਦ ਕੀਤੀਆਂ ਗਈਆਂ, ਜਿਹੜੇ ਲੋਕਾਂ ਦੇ ਪੈਸੇ ਠੱਗੇ ਗਏ ਆ, ਉਹਨਾਂ ਨੂੰ ਅਸੀਂ ਵਾਪਸ ਕਰਵਾਵਾਂਗੇ। ਭਗਵੰਤ ਮਾਨ ਨੇ ਤਾਂ ਇਹਦੀ ਗੱਲ ਕਹੀ ਸੀ ਵੀ ਜਿਹੜੀਆਂ ਇਹਨਾਂ ਦੀਆਂ ਪਰਲਤ ਕੰਪਨੀ ਦੇ ਨਾਂ ਦੇ ਉੱਤੇ ਜਾਇਦਾਦਾਂ ਉਹ ਵੇਚ ਕੇ ਤੇ ਲੋਕਾਂ ਦੇ ਪੈਸੇ ਮੋੜਾਂਗੇ ਅਸੀਂ। ਸੋ ਉਹ ਦੌਰ ਕਦੋਂ ਆਊਗਾ ਇਹ ਤਾਂ ਵਕਤ ਦੱਸੂਗਾ, ਪਰ ਗੱਲ ਇਹ ਆ ਵੀ ਪਰਲਤ ਕੰਪਨੀ ਵਾਂਗੂ ਤੇ ਕਈ ਹੋਰ ਕੰਪਨੀਆਂ ਜਿਹਨਾਂ ਨੂੰ ਅਸੀਂ ਚਿੱਟ ਫੰਡ ਕੰਪਨੀਆਂ ਕਹਿੰਦੇ ਆ, ਉਹਨਾਂ ਨੇ ਮਨ ਆਈਆਂ ਬਹੁਤ ਕੀਤੀਆਂ ਤੇ ਲੁੱਟ ਬਹੁਤ ਮਚਾਈ ਹੈ ਜੀ। ਜੀ ਬਿਲਕੁਲ ਸਹੀ ਕਹਿਣਾ ਸਾਹਿਬ। ਖੈਰ ਅੱਗੇ ਵੱਧਦੇ ਹਾਂ, ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਹੋਇਆ ਸੀ, ਕਹਿੰਦੇ ਉਦਯੋਗਪਤੀਆਂ ਦੇ ਨਾਲ ਮੁਲਾਕਾਤ ਵੀ ਕੀਤੀ ਹੈ ਇਹਨਾਂ ਨੇ, ਕੀ ਗੱਲਬਾਤ ਹੋਈ ਹੈ ਜੀ ਉੱਥੇ? ਹਾਂ ਬਿਲਕੁਲ ਜੀ ਬਿਲਕੁਲ, ਉਦਯੋਗਪਤੀਆਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਆ, ਤੇ ਉਹਨਾਂ ਨੇ ਮੁਲਾਕਾਤ ਕਰਕੇ ਤੇ ਕਾਫੀ ਮਹੱਤਵਪੂਰਨ ਜਿਹੜੇ ਉਹ ਚਰਚੇ ਕੀਤੇ ਆ। ਤੇ ਅੱਜ ਵੀ ਉਹਨਾਂ ਦੀ ਹੈਗੀ ਜੀ ਪੰਜਾਬ ਦੇ ਵਿੱਚ ਸਰਕਾਰ ਸਨਅਤਕਾਰ ਮਿਲਣੀ ਜਿਹਦਾ ਨਾਂ ਰੱਖਿਆ ਗਿਆ। ਸੋ ਲੰਘੇ ਕੱਲ ਅੰਮ੍ਰਿਤਸਰ ਦੇ ਵਿੱਚ ਵਪਾਰੀਆਂ ਦੇ ਨਾਲ ਇਹਨਾਂ ਨੇ ਮੁਲਾਕਾਤ ਕੀਤੀ ਆ, ਤੇ ਉੱਥੇ ਭਗਵੰਤ ਮਾਨ ਨੇ ਕਈ ਐਲਾਨ ਕੀਤੇ ਆ। ਭਗਵੰਤ ਮਾਨ ਨੇ ਗੱਲ ਕਹੀ ਜੀ ਇੱਕ ਤਾਂ ਅਸੀਂ ਸ਼ਟਲ ਬੱਸਾਂ ਚਲਾਵਾਂਗੇ ਅੰਮ੍ਰਿਤਸਰ ਦੇ ਵਿੱਚ ਤਾਂ ਜੋ ਜਿਹੜੀ ਆਟੋ ਦੀ ਜਾਮ ਲੱਗਾ ਰਹਿੰਦਾ ਉਹ ਰੁਕੇ। ਫਿਰ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਇੱਕ ਵੱਖਰੀ ਵਰਦੀ ਵਾਲੀ ਚੰਗੀ ਪੜ੍ਹੀ ਲਿਖੀ ਪੁਲਿਸ ਆ ਜਿਹੜੀ ਉਹ ਅਸੀਂ ਉਹਦੀ ਇੱਕ ਵਿੰਗ ਤਿਆਰ ਕਰਾਂਗੇ, ਤੇ ਉਹ ਪੁਲਿਸ ਆ ਜਿਹੜੀ ਇੱਥੇ ਆਉਣ ਵਾਲੇ ਜਿਹੜੇ ਸੈਰ ਸਪਾਟੇ ਵਾਲੇ ਲੋਕ ਆ ਜਿਹੜੇ ਵੈਸੇ ਇੱਥੇ ਆਉਂਦੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੇ ਨਾਲ ਅੰਗਰੇਜ਼ੀ ਦੇ ਵਿੱਚ ਵੀ ਤੇ ਹੋਰ ਭਾਸ਼ਾਵਾਂ ਦੇ ਵਿੱਚ ਵੀ ਗੱਲ ਕਰ ਸਕੇ। ਫਿਰ ਉਹਨਾਂ ਨੇ ਗੱਲ ਕਹੀ ਹੈ ਕਿ 66 KV ਗ੍ਰਿਡ ਅਸੀਂ ਤਿਆਰ ਕਰਾਂਗੇ ਵੱਖ ਵੱਖ ਤਰ੍ਹਾਂ ਦੇ, ਤੇ ਉਹਨਾਂ ਨੇ ਕਿਹਾ ਜੀ 6-6 ਕਰੋੜ ਰੁਪਈਏ ਦਾ ਖਰਚਾ ਆਊਗਾ, 3 ਇਹ ਤਿਆਰ ਕਰਾਂਗੇ, ਕੁਝ ਕੁ ਉਹਨਾਂ ਨੇ ਹੋਰ ਵੀ ਐਲਾਨ ਕੀਤੇ ਆ। ਸੋ ਇਹ ਦੱਸੂਗਾ ਵਕਤ ਜੀ ਕਿ ਪ੍ਰੈਕਟੀਕਲ ਤੌਰ ਦੇ ਉੱਤੇ ਕੀਤੇ ਗਏ ਐਲਾਨ ਕਦੋਂ ਕੁ ਵਫਾ ਹੁੰਦੇ ਆ, ਪਰ ਲੰਘੇ ਕੱਲ ਭਗਵੰਤ ਮਾਨ ਦੇ ਵੱਲੋਂ ਕੇਜਰੀਵਾਲ ਦੀ ਹਾਜ਼ਰੀ ਦੇ ਵਿੱਚ ਐਲਾਨ ਵੱਡੇ ਕੀਤੇ ਗਏ ਆ। ਤੇ ਕੱਲ ਕੇਜਰੀਵਾਲ ਨੇ ਵੀ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਭਗਵੰਤ ਮਾਨ ਹੁਣ ਤੱਕ ਦਾ ਸਭ ਤੋਂ ਕਾਬਲ ਮੁੱਖ ਮੰਤਰੀ ਹੈ ਜੀ। ਅੱਛਾ ਜੀ, ਖੈਰ ਆਪਾਂ ਗੱਲ ਕਰਦੇ ਹਾਂ ਜੀ ਹੁਣ ਮੋਬਾਈਲ ਟਾਵਰਸ ਦੀ। ਪੰਜਾਬ ਦੇ ਵਿੱਚ ਕਹਿੰਦੇ ਮੋਬਾਈਲ ਟਾਵਰਸ ਦਾ ਤਾਂ ਜਾਲ ਹੀ ਵਿਛ ਗਿਆ ਜੀ। ਹਾਂ ਬਿਲਕੁਲ ਜੀ ਬਿਲਕੁਲ, ਪੰਜਾਬ ਦੇ ਵਿੱਚ ਮੋਬਾਈਲ ਟਾਵਰ ਜਿਹੜਾ ਜਾਲ ਵਿਛਿਆ, ਤੇ ਉਸ ਜਾਲ ਨੂੰ ਵੇਖ ਕੇ ਤਾਂ ਕਦੇ ਕਦੇ ਹੈਰਾਨੀ ਹੁੰਦੀ ਵੀ 23,170 ਦੇ ਕਰੀਬ ਤੇ ਇਸ ਵੇਲੇ ਪੰਜਾਬ ਦੇ ਵਿੱਚ ਮੋਬਾਈਲਾਂ ਦੇ ਟਾਵਰ ਹੈਗੇ ਆ। ਤੇ ਇਹ ਗੱਲ ਕਹੀ ਗਈ ਹੈ ਜੀ ਕਿ ਜਿਹੜੇ ਇਹ ਹੈਗੇ ਨੇ ਜਾਲ ਵਿਛਿਆ, ਤੇ ਇਹਦੇ ਕਰਕੇ ਲੋਕਾਂ ਦੀ ਸਿਹਤ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਪੰਜਾਬ ਦੇ ਵਿੱਚ ਹਰ 2 ਵਰਗ ਕਿਲੋਮੀਟਰ ਬਾਅਦ ਇੱਕ ਮੋਬਾਈਲ ਟਾਵਰ ਆ ਜਾਂਦਾ। ਤੇ ਪੰਜਾਬ ਆ ਜਿਹੜਾ ਪੂਰੇ ਭਾਰਤ ਦੇ ਵਿੱਚ ਮੋਬਾਈਲ ਟਾਵਰਾਂ ਦੇ ਮਾਮਲੇ ਦੇ ਵਿੱਚ 18ਵੇਂ ਨੰਬਰ 'ਤੇ ਹੈ ਗਿਣਤੀ ਦੇ ਮਾਮਲੇ ਦੇ ਵਿੱਚ। ਸੋ ਪੰਜਾਬ ਦੇ ਵਿੱਚ ਮੋਬਾਈਲ ਟਾਵਰ ਬਹੁਤ ਹੋ ਗਏ ਆ। ਉਹਦਾ ਕਾਰਨ ਇਹ ਆ ਵੀ ਜੇਕਰ ਇੱਕ ਪਰਿਵਾਰ ਦੇ 5 ਮੈਂਬਰ ਆ ਤਾਂ ਫਿਰ 5 ਮੋਬਾਈਲ ਆ, 3 ਮੈਂਬਰ 3 ਮੋਬਾਈਲ ਆ, 10 ਮੈਂਬਰ 10 ਮੋਬਾਈਲ ਆ। ਇਹ ਤਾਂ ਹੋ ਸਕਦਾ ਜੇ 10 ਮੈਂਬਰ ਆ ਤਾਂ ਮੋਬਾਈਲ 13 ਹੋਣ, ਇਹ ਨਹੀਂ ਹੋ ਸਕਦਾ ਜੀ 10 ਮੈਂਬਰ ਅਤੇ ਮੋਬਾਈਲ 9 ਆ, ਕਿਉਂਕਿ ਹਰ ਬੰਦੇ ਦੇ ਕੋਲ ਇੱਕ ਤੋਂ ਵੱਧ ਮੋਬਾਈਲ ਵੀ ਹੈਗੇ ਅੱਜ ਕੱਲ੍ਹ। ਸੋ ਜਿੰਨੇ ਮੋਬਾਈਲ ਹੋਣਗੇ ਉਨੇ ਟਾਵਰ ਵੀ ਚਾਹੀਦੇ ਆ, ਜਿੰਨੇ ਟਾਵਰ ਹੋਣਗੇ ਉਹਨਾਂ ਨੁਕਸਾਨ ਵੀ ਹੋਊਗਾ। ਸੋ ਪੰਜਾਬ ਦੇ ਵਿੱਚ ਸਮੇਂ ਸਮੇਂ ਦੇ ਉੱਤੇ ਟਾਵਰਾਂ ਦੇ ਬਾਰੇ ਕਈ ਤਰ੍ਹਾਂ ਦੀ ਚਰਚਾ ਚੱਲੀ ਆ ਵੀ ਇਹਨਾਂ ਦੇ ਕਰਕੇ ਚਿੜੀਆਂ ਮਰ ਗਈਆਂ, ਇਹਨਾਂ ਦੇ ਕਰਕੇ ਜੀਵ ਜੰਤੂਆਂ ਦਾ ਨੁਕਸਾਨ ਕਿਵੇਂ ਹੋ ਰਿਹਾ, ਪਰ ਭਾਈ ਇੰਨਾ ਸੋਚਦਾ ਕੌਣ ਅੱਜ ਕੱਲ੍ਹ ਇੱਥੇ। ਸੋ ਇਹ ਜੀ ਕਿ ਪੰਜਾਬ ਦੇ ਵਿੱਚ ਪੂਰੇ ਟਾਵਰਾਂ ਦਾ ਜਾਲ ਵਿਛਿਆ ਹੋਇਆ, ਹਰ ਮੋੜ ਤੇ, ਹਰ ਗਲੀ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਨੁੱਕਰ ਦੇ ਵਿੱਚ, ਹਰ ਕਸਬੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਟਾਵਰ ਹੀ ਟਾਵਰ ਨਜ਼ਰ ਆਉਂਦੇ ਉੱਚੇ ਉੱਚੇ। ਤੇ ਬਾਕੀ ਕੰਪਨੀਆਂ ਹਾਲੇ ਹੋਰ ਟਾਵਰ ਲਾ ਰਹੀਆਂ, ਇਹ 5G ਲੱਗਣੇ ਆ, 6G ਲੱਗਣੇ ਆ, ਫਲਾਣੇ ਲੱਗਣੇ ਆ, ਕਈ ਤਰ੍ਹਾਂ ਦੇ ਹਾਲੇ ਹੋਰ ਲੱਗਣੇ ਵੀ ਬਾਕੀ ਹੈ ਜੀ। ਜੀ ਬਿਲਕੁਲ ਸਹੀ ਕਿਹਾ ਤੁਸੀਂ ਕਿ ਇਹ ਜਿਹੜੇ ਟਾਵਰ ਨੇ ਇਹਦੇ ਨਾਲ ਲੋਕਾਂ ਦਾ ਬਹੁਤ ਸਿਹਤ ਦਾ ਨੁਕਸਾਨ ਹੋ ਰਿਹਾ ਔਰ ਬਹੁਤ ਵਾਰ ਵਿਰੋਧ ਵੀ ਹੋਇਆ ਇਹਨਾਂ ਟਾਵਰਾਂ ਦਾ। ਖੈਰ ਹੁਣ ਸਮਾਂ ਬਿਆਨ ਕਰੂਗਾ ਕਿ ਹੋਰ ਆਪਾਂ ਕਿੱਧਰ ਨੂੰ ਜਾਂਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ ਅੱਜ ਲਈ, ਇੰਨੇ ਜੀ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ ਮਿਹਰਬਾਨੀ ਜੀ ਮਿਹਰਬਾਨੀ।